ਅੰਮ੍ਰਿਤਸਰ ਦੇ ਰੇਲ ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਨਵਜੋਤ ਸਿੰਘ ਸਿੱਧੂ ਵੱਲੋਂ ਮੁਆਵਜ਼ਾ ਰਾਸ਼ੀ ਦੇ ਚੈੱਕ ਵੰਡੇ ਗਏ ਨੇ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਹੁਣ ਤੱਕ ਤਕਰੀਬਨ 100 ਚੈੱਕ ਜਾਰੀ ਕੀਤੇ ਜਾ ਚੁੱਕੇ ਨੇ। ਸਿੱਧੂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇਗੀ। ਹਾਦਸੇ ਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਚੀਫ ਮਿਨਿਸਟਰ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ 100 ਚੈੱਕ ਡਿਸਪਰਸ ਕਰ ਦਿੱਤਾ ਇੰਜਰਡ ਨੂੰ ਔਰ ਜਿਨ੍ਹਾਂ ਫੈਮਿਲੀਜ਼ ਦੇ ਵਿੱਚ ਡੈਥ ਹੋਈ ਸੀ। ਥੋੜ੍ਹੀ ਬਹੁਤ ਕਿਤੇ ਕਿਤੇ ਕੋਈ ਕੰਟੈਂਸ਼ਨ ਹੈਗੀ ਹੈ ਕਿਉਂਕਿ ਜਿੰਨੇ ਵੀ ਅਫਸਰ ਸਾਹਿਬਾਨ ਨੇ ਔਰ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇਹਨਾਂ ਨੂੰ ਰੂਲਸ ਦੇ ਤਹਿਤ ਚੱਲਣਾ ਪੈਂਦਾ ਹੈ। ਕਿਤੇ ਕਲੇਮ ਕੁਛ ਇਹੋ ਜਿਹੀਆਂ ਥਾਵਾਂ ਤੋਂ ਜਿਹੜੇ ਵੈਰੀਫਾਈ ਕਰਨ ਦੀ ਲੋੜ ਹੁੰਦੀ ਹੈ ਅਤੇ ਮੈਨੂੰ ਲੱਗਦਾ ਕਿ ਆਉਣ ਵਾਲੇ 2-4 ਦਿਨਾਂ ਦੇ ਵਿੱਚ ਇਸ ਸਾਰੇ ਮੁਕੰਮਲ ਤਰੀਕੇ ਦੇ ਨਾਲ ਅਸੀਂ ਡਿਸਬਰਸ ਕਰ ਦਿਆਂਗੇ। ਮੈਂ ਵਾਰ ਵਾਰ ਕਹਿੰਦਾ ਕਿ ਡਿਸਬਰਸ ਕਰਨ ਦਾ ਮਤਲਬ ਇਹ ਨਹੀਂ ਕਿ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ ਹੈ, ਸਾਡੀ ਜ਼ਿੰਮੇਵਾਰੀ ਸ਼ੁਰੂ ਹੋਈ ਹੈ ਇੱਥੋਂ। ਭਰਪਾਈ ਪੂਰੀ ਹੋਣੀ ਨਹੀਂ ਲੇਕਿਨ ਅਸਿਸਟੈਂਸ ਜਿਹੜੀ ਹੈ ਹਰ ਪਾਸਿਓਂ, ਫੈਸਿਲੀਟੇਸ਼ਨ ਜਿਹੜੀ ਹੈ, ਸਹਿਯੋਗੀ ਪ੍ਰਕਿਰਿਆ ਜਿਹੜੀ ਹੈ, ਇਹਨਾਂ ਦੇ ਦੁੱਖ ਨੂੰ ਵੰਡਾਉਣ ਦੀ ਪ੍ਰਕਿਰਿਆ ਜਿਹੜੀ ਹੈ ਉਹ ਮੈਨੂੰ ਲੱਗਦਾ ਹੈ ਕਿ ਸਾਰੀ ਉਮਰ ਖਤਮ ਨਹੀਂ ਹੋਣੀ, ਮੇਰੇ ਵੱਲੋਂ ਤਾਂ ਬਿਲਕੁਲ ਨਹੀਂ ਹੋਣੀ। ਚੀਫ ਮਿਨਿਸਟਰ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਜੋ ਸਾਡੇ ਵੱਲੋਂ ਮਤ ਹੋਊਗੀ ਅਸੀਂ ਉਹਨੂੰ ਮੁਕੰਮਲ ਤੌਰ ਦੇ ਉੱਤੇ ਪੂਰਾ ਕਰਾਂਗੇ। ਇਸ ਤੋਂ ਇਲਾਵਾ ਸਿੱਧੂ ਨੇ ਸੁਖਬੀਰ ਬਾਦਲ ਉੱਤੇ ਸਿਆਸੀ ਹਮਲਾ ਬੋਲਿਆ ਹੈ ਅਤੇ ਕਿਹਾ ਹੈ ਕਿ ਉਹ ਸ਼ੁਰੂ ਤੋਂ ਕਹਿ ਰਹੇ ਹਨ ਕਿ ਸੁਖਬੀਰ ਬਾਦਲ ਅਸਤੀਫਾ ਨਹੀਂ ਦੇਣਗੇ। ਇਸ ਤੋਂ ਇਲਾਵਾ ਸਿੱਧੂ ਨੇ ਇਹ ਵੀ ਕਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਜੋ ਸਾਜ਼ਿਸ਼ ਕੀਤੀ ਜਾ ਰਹੀ ਹੈ ਉਸਦਾ ਜਵਾਬ ਮਾਣਯੋਗ ਕੋਰਟ ਵਿੱਚ ਦਿੱਤਾ ਜਾਵੇਗਾ। ਹੁਣ ਜਿਹੜੀ ਅਕਾਲੀ ਦਲ ਦੀ ਪਿਕਚਰ ਰਹਿ ਗਈ ਹੈ ਉਹਦੇ ਵਿੱਚ ਨਾਇਕ ਖਲਨਾਇਕ ਸੁਖਬੀਰ ਸਿੰਘ ਬਾਦਲ ਹੈ, ਡਾਇਰੈਕਟਰ ਜਿਹੜੇ ਹੈ ਉਹ ਬੀਬੀ ਹਰਸਿਮਰਤ ਤੇ ਇਹਦਾ ਸਾਲਾ ਹੈ ਕਾਲਾ ਮਾਲਾ ਹੈ, ਅਤੇ ਜਿਹੜਾ ਸਾਈਡ ਹੀਰੋ ਹੈ ਉਹ ਵੱਡਾ ਬਾਦਲ ਹੈ, ਉਹ ਗੈਸਟ ਅਪੀਅਰੈਂਸ ਦਿੰਦਾ ਹੈ, ਉਹ ਗੈਸਟ ਅਪੀਅਰੈਂਸ ਦਿੰਦਾ ਵੀ ਗਵਰਨਰ ਦੇ ਕੋਲ ਜਾ ਕੇ ਸਿੱਧੂ ਸਿੱਧੇ ਤੌਰ 'ਤੇ ਇਨਵੋਲਵਡ ਹੈ। ਹੈਂਜੀ, ਇਹ ਮਤਲਬ ਇਹ ਅਕਾਲੀ ਦਲ ਦੀ ਪਿਕਚਰ ਹੈ ਗਈ। ਹੁਣ ਜਿਹੜੀ ਅਕਾਲੀ ਦਲ ਦੀ ਅਸਲੀ ਪਿਕਚਰ ਹੈ ਉਹ ਇਹ ਰਹਿ ਗਈ ਹੈ। ਮੈਂ ਫਿਰ ਤੁਹਾਨੂੰ ਕਹਿੰਦਾ ਕਿ ਇਹ ਤਾਨਾਸ਼ਾਹ ਹੈ, ਇਹ ਡੈਮੋਕ੍ਰੇਸੀ ਦੇ ਗਾਰਬ ਦੇ ਵਿੱਚ ਇੱਕ ਤਾਨਾਸ਼ਾਹ ਹੈ, ਆਇਰਨ ਹੈਂਡਸ ਇਨ ਵੈਲਵਟ ਗਲਵਸ, ਸਮਝਦੇ ਹੋ, ਇਹ ਦਿਖਾਉਂਦਾ ਕੁਛ ਹੈ ਅਤੇ ਹੈ ਕੁਛ। ਔਰ ਅੱਜ ਮੈਂ ਇੰਨੀ ਉਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਦਰਬਾਰ ਸਾਹਿਬ ਆ ਕੇ ਪਾਕ ਪਵਿੱਤਰ ਆਦਿ ਅਨੰਤ ਦਰਬਾਰ ਸਾਹਿਬ ਦੇ ਵਿੱਚ ਕਿਹਾ ਵੀ ਮੇਰੀ ਪਾਰਟੀ ਜੋ ਮੈਨੂੰ ਕਹੂਗੀ ਮੈਂ ਐਕਸੈਪਟ ਕਰੂੰਗਾ, ਅਤੇ ਤੇਰੀ ਪਾਰਟੀ ਦੇ ਵਿੱਚੋਂ 3 ਕੋਰ ਕਮੇਟੀ ਦੇ ਮੈਂਬਰ ਸੀਨੀਅਰ ਮੋਸਟ ਸੁਖਦੇਵ ਸਿੰਘ ਢੀਂਡਸਾ ਸਾਹਿਬ, ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਫਿਰ ਤੇਰੀ ਪਾਰਟੀ ਦੇ ਭਾਵਾਂ ਕੋਰ ਕਮੇਟੀ ਦੇ ਮੈਂਬਰ ਨਾਲ ਸੀਨੀਅਰ ਮੋਸਟ ਆਗੂ ਡਾਕਟਰ ਰਤਨ ਸਿੰਘ ਅਜਨਾਲਾ, ਬੋਨੀ ਅਜਨਾਲਾ ਸਾਹਿਬ ਬ੍ਰਹਮਪੁਰਾ ਸਾਹਿਬ ਦਾ ਪੁੱਤਰ, ਅਤੇ ਬੀਬੀ ਕਿਰਨਜੋਤ ਕੌਰ ਵਰਗੇ ਕਿੰਨੇ ਹੀ ਲੋਕ, ਇਹ ਤਾਂ ਹਾਲੇ ਸ਼ੁਰੂਆਤ ਹੋਈ ਹੈ, ਉਹ ਕਹਿੰਦੇ ਤੂੰ ਪ੍ਰਧਾਨ ਬਣਨ ਦੇ ਕਾਬਲ ਨਹੀਂ। ਹੁਣ ਮੈਨੂੰ ਇਹ ਦੱਸੋ ਵੀ ਇਹ ਅਕਾਲੀ ਦਲ ਨੂੰ ਆਪਣਾ ਪਰਿਵਾਰ ਸਮਝਦਾ, ਆਪਣਾ ਪਰਿਵਾਰ ਅਕਾਲੀ ਦਲ ਸਮਝਦਾ, ਕੀ ਇਹ ਟਕਸਾਲੀਆਂ ਨੂੰ ਅਕਾਲੀ ਦਲ ਸਮਝਦਾ? ਅਤੇ ਟਕਸਾਲੀ ਕਹਿੰਦੇ ਹੈ ਆਵਾਜ਼ ਉੱਠਦੀ ਹੈ ਪਾੜ ਪਾੜ ਕੇ ਜ਼ਮੀਨ, ਕੀ ਉੱਠਦੀ ਹੈ? ਭੱਜ ਬਾਦਲਾ ਭੱਜ ਹੋਏ ਕਿ ਟਕਸਾਲੀ ਆਉਂਦੇ ਆ, ਪ੍ਰਧਾਨਗੀ ਦੀ ਕੁਰਸੀ ਖਾਲੀ ਕਰ, ਹੱਥ ਪਿੱਛੇ ਖਟਾ। ਬੁਲੈਨ ਟੀਵੀ ਕਾਂਗਰਸ ਪਾਰਟੀ ਦੀ ਸ਼ਲਾਘਾ ਕਰਦਾ ਹੈ ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੁੱਕਿਆ। ਬੁਲੈਨ ਟੀਵੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।